ਸਤਿ ਸ੍ਰੀ ਅਕਾਲ ਬਾਈ ਜੀ। ਅਸੀਂ ਖੜੇ ਹਾਂ ਪਤੜਾ ਅਰੋੜਾ ਕਾਰ AC। ਇੱਥੇ ਬਾਈ ਕਾਰਾਂ 'ਚ JVCਆਂ ਟਰੱਕ ਆਪਣੇ 6 ਗੱਡੀ ਲੈਤੀ ਆਪਾਂ ਨੇ ਨਵੀਂ ਤੇ 55 30 ਤੇ AC ਲੈਤੀ ਜਮਾ ਨਾਲ ਦੀ ਫਿਟਿੰਗ ਕਰੀ ਆ ਬਾਈਆਂ ਨੇ। ਕੋਈ ਲਾਂਭੇ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਆ ਦੇਖੋ ਜਮਾ ਸੇਮ ਉਹੀ ਚੀਜ਼ ਬਣਾਈ ਆ ਰੀਜਨਲ। ਕੰਡੈਂਸਰ ਵਗੈਰਾ ਸਾਰਾ AC ਜਮਾ ਜਿਵੇਂ ਨਾਲ ਦਾ ਹੁੰਦਾ ਏਜੰਸੀ ਦਾ ਉਵੇਂ ਕਰਿਆ ਜਮਾ ਤਸੱਲੀ ਵਕਤ ਕੰਮ ਕੀਤਾ ਜਾਂਦਾ, ਵਧੀਆ ਤਸੱਲੀ ਨਾਲ ਕੰਮ ਕਰਿਆ ਜਾਂਦਾ। ਪਤੜਾ ਅਰੋੜਾ ਕਾਰ AC। ਅਸੀਂ ਬਾਈ ਬਰੇਟਾਂ ਤੋਂ ਆਏ ਆਪਾਂ, ਠੀਕ ਹੈ। ਪਹਿਲਾਂ ਹੀ ਬਾਈਆਂ ਤੋਂ ਲਵਾਇਆ ਸੀ ਗੱਡੀ 'ਚ ਅਸੀਂ, ਵਧੀਆ ਕੂਲਿੰਗ ਹੈ। ਇੱਕ ਸੀਜ਼ਨ ਵਧੀਆ ਚੱਲਿਆ ਨਾ, ਹੁਣ ਦੂਜਾ ਸੀਜ਼ਨ ਆ ਗਿਆ, ਵਧੀਆ ਚੱਲੂਗਾ। ਤੇ ਇਸੇ ਕਰਕੇ ਇਹਨਾਂ ਦੇ ਦੁਬਾਰੇ ਆਏ ਅਸੀਂ ਨਵੀਂ ਗੱਡੀ ਕਢਾਉਣ ਸਾਰ ਵੀ ਉੱਥੇ ਲਵਾਵਾਂਗੇ ਪਤੜਾ ਤੋਂ। ਸਪੈਸ਼ਲ ਬਰੇਟਾਂ ਤੋਂ ਚੱਲ ਕੇ ਆਏ ਹਾਂ, ਇੱਥੋਂ ਲਵਾਇਆ। ਹੁਣ ਬਾਈਆਂ ਤੋਂ ਵਧੀਆ ਫਿਟਿੰਗ ਸਾਰਾ ਇਹ ਤਸੱਲੀ ਵਕਤ ਕੰਮ ਹੈ ਬਾਈ। ਵਿੱਚੋਂ ਬਾਈ ਫਿਟਿੰਗ ਜਮਾ ਤਸੱਲੀ ਵਕਤ ਜਮਾ ਸ਼ੌਂਕ ਦਾ ਕੰਮ ਕਰਿਆ ਬਾਈਆਂ ਨੇ। ਆਹ ਦੇਖੋ ਵਿੱਚੋਂ ਬਲੋਰ ਨਾਲ ਦਿਆਂ ਵਾਂਗੂ ਜਮਾ ਸੁੱਚ AC ਰੀਜਨਲ ਸਾਰਾ ਕੁਛ। ਆਹ ਦੇਖੋ ਜਮਾ ਰੀਜਨਲ ਕੰਮ ਕਰਿਆ। ਕੋਈ ਆਏ ਨਹੀਂ ਹੈਗਾ ਵੀ ਜਾਂਦੀ ਬਾਹਰ ਦੀ ਤਾਰ ਪਾਤੀ ਕੋਈ ਨਾ। ਬਾਈਆਂ ਨੇ ਪਰਾਂ ਜਮਾ ਸ਼ੌਂਕ ਨਾਲ ਕੰਮ ਕਰਦੇ ਨੇ ਬਾਈ। ਪਤੜਾ ਅਰੋੜਾ ਕਾਰ AC। ਜਦੋਂ ਮਰਜ਼ੀ ਬਾਈਆਂ ਨਾਲ ਸੰਪਰਕ ਕਰੋ, ਠੀਕ ਹੈ। ਮੋਬਾਈਲ ਨੰਬਰ ਅਸੀਂ ਵਿੱਚ ਦੇ ਦਾਂਗੇ ਇਹਦੇ ਗੱਡੀ ਦੇ, ਜਦੋਂ ਮਰਜ਼ੀ ਕਰ। ਖੁੱਲ੍ਹਾ ਟਾਈਮ, ਖਾਣ ਪੀਣ ਦਾ ਪ੍ਰਬੰਧ